हाँ जी अस्सलाम वालेकुम जी दोस्तों, ये ट्रैक्टर चेक करो जी, जॉन डियर। ये बारे तुम दसते हैं, मैं इस वक्त खड़ा जी फरुखाबाद जिला शेखुपुरा जी, तो वर्कशॉप हैगी है जी रशीद ट्रैक्टर वर्कशॉप। इन्हों पुछते हैं जी ट्रैक्टर कदे वास्ते आया और ये फार सेल है या वैसे ही खड़ा है। अस्सलाम वालेकुम जी। वालेकुम सलाम जी। भाई थोड़ा उच्ची बोलो, अपना नाम की है जी? मेरा नाम फैसल खान जी। हाँ जी फैसल खान मेरा नाम है, अपनी सामने रशीद खान ट्रैक्टर वर्कशॉप। तो ट्रैक्टर तो इतने केम करते कि ट्रैक्टर? सब ट्रैक्टर का काम होंगे जनाब, जॉनडियर फोर्ड फीएट हर ट्रैक्टर का काम। ट्रैक्टर अपने को आया ये काम करने वास्ते आया या वैसे? हाँ जी, पीटीओ खराब से रिपेयर कराया। ठीक है जी। ये ट्रैक्टर जो है जी जॉनडियर 3140 जी जी, कितने हॉर्स पावर है जी? जी 98 हॉर्स पावर। 98 हॉर्स पावर है, ये कदे वास्ते है जी ट्रैक्टर? बैलर चलाई जी, 3200 बैलर 3200 मशीन है जी, कि 3-4 करोड़ का ट्रैक्टर चलाता वही चला, बहुत फर्स्ट क्लास चलाता है। लो जी हम बैलर का भी सीजन है, क्योंकि जी पराली अजक बहुत मसला जिमीदारा वास्ते, अग नहीं ला सकते तो बैलर चलते हैं। तो ट्रैक्टर का पीटीओ का काम होने वास्ते इतने को आया। ट्रैक्टर है कि जी? ये जहांगीर पट्टी है जी, अवान पट्टिया का। अवान पट्टिया जी, खानगा डोगर के कोल है जी। तो जहांगीर पट्टी साहब का ट्रैक्टर है, तो ये तकरीबन है किन्ने के? बाकी ट्रैक्टर का रिव्यू भी तुम दिने भाजी, कि ट्रैक्टर है? तकरीबन 70 लाख का पाकिस्तान से इंपोर्ट हो रहा। सही। एक केड़े मुल्क चो आया जी? हूँ ये फ्रांस हो आया, इंपोर्ट फ्रांस में आया जी। जॉनडियर अमेरिका की कंपनी है, लेकिन जिहड़ा ट्रैक्टर है जी हूँ फ्रांस में फ्रांस इंपोर्ट हो गया, नंबर इतने लगा जी फ्रांस का। बाकी प्लेट लगी हुई है जी। बाकी दूसरी साइड से चलते हैं जी, पहले तुम चेसी दिखा देंगे ट्रैक्टर की, है जी देख सकते हो तुम 3140 जॉनडियर। तो यदा जी अपना दूसरी साइड तुम दिखाने, है भी यदा एक पंप? हिड्रोलिक पंप है जी, सारा सिस्टम यही चला रहे हैं, पावर पीटी शावट है, पावर स्टीयरिंग है। ठीक है जी। इन्हें प्रेशर सारा इन्हें देना पिछे हिड्रोलिक। ठीक हो गया जी। जिस तरह 85 के बेच लगा हों, सिस्टम नहीं है, लहदा पंप है। लहदा जी। तो यदि ऑयल अपना ऑयल कि पैंता जी? ये 14 लीटर ऑयल पैदा। 14 लीटर ऑयल पैदा, बाकी डीजल वाली टैंकी है जी? हाँ जी। ये कि पैंता डीजल? 120 लीटर आ जाता। 120 लीटर है जी। ए देखो जी बड़ा इंजन है जी, तगड़ा जी, 6 सिलेंडर इंजन है, और 6 सिलेंडर इंजन है जी, बहुत कामयाब इंजन है। बाकी पंप जो डेल्फी से लग रहा है, कड़ा जी पंप? डेल्फी नहीं, कोई होर कुछ है? डेल्फी है जी, CAV। अच्छा जी, डेल्फी है जी जी। तो बाकी जनाब गेयर किन्ने जी? ये जी 8 गेयर ने, 8 बैक 8 रिवर्स। अच्छा जी, 8 से 8 16। तो वो तो भाई कह रहा 20 गेयर ने? नहीं जी नहीं, 8 गेयर। चलो जी, गेयर 4 घट गए हैं, तो या फिर तुम घटा ले, या फिर उन्होंने बाद दस? 4 लो ने, 4 हाई ने। ठीक हो गया जी। तो बाकी ये मॉडल कहड़ा जी? ये मॉडल 82 मॉडल है जी। लो जी 82 मॉडल है जी। ट्रैक्टर तो कितों टुट भज नहीं है यार, साढ़े तो नवे ट्रैक्टर इतने तुम पता कहो जी आ रहे हैं अच्छा जी? बहुत अच्छा ट्रैक्टर है, बहुत कीमती ट्रैक्टर है, बहुत घट मिल रहा जी। सही। वैसे किसी विखाइए ना ट्रैक्टर, तो उन्होंने कहना भाई ये 10-12 लाख का होगा, लेकिन ट्रैक्टर जेडे जिन्होंने बंद ट्रैक्टर का पता वही जान कि है जी। छोटी बैलर अजक बैलर तो जी कम है। अच्छा जी, कितने नंबर है लगा जी? फ्रांस का नंबर है जी। हाँ जी, 1999 नंबर लगा जी फ्रांस का, तो फ्रांस में चेंज के नंबर लगते हैं जी, आ तुम देख सकते हो, तुम नंबर भी दिखाता है। बाकी बैक से जी जड़ियाँ ट्यूबा ने हाइड्रोलिक सिस्टम है, टोटल ट्यूबा डिस्क ब्रेक है जी, इंजन दी ट्यूबा दबंग च होनी चाहिए जी, आ तुम देखो 1000 चक्कर दा पीटी शावर, पीटी चक्कर स्लो 1000 चला रहा है, 1000 भी चलांदा है, तो बाकी 540 भी चलांदा होएगा? हां जी नहीं, 540 स्लो है। हां जी ठीक है जी। तो बाकी आप भाई का क्या नाम है जी? इनका नाम अली रजा। इनका नाम अली रजा। तो भाई अली रजा अगे वीडियो च नहीं सी आ रहे, हुण देखो झाका खुल गया इन्हां दा भी। अच्छा, अपने कोल सारे ट्रैक्टरां दा काम हुंदा है, तो ये दसो कि हूँ अपने जो ट्रैक्टर इतने पाकिस्तान बनते हैं, इधर आ जाओ थोड़ा जहा ट्रैक्टर को, तो तुम दसो कि हम ट्रैक्टर पूरे पाकिस्तान बनते पे है, तुम तो इन्हों डाक्टर हो जी जी, तो किस तरह के सही बनते पे यार? पाकिस्तान के म्यार ठीक ने। हाँ जी, पाकिस्तान के म्यार ठीक ने, यानी जिन्हें के पैसे है उन्ने के ट्रैक्टर दे रहे हैं, उन्ना दे देंगे, पैसे तो वे जाते हैं लेकिन म्यार घट म्यार पाकिस्तान के बराबर ही है। अच्छा जी, बाकी थोड़े हिसाब न इस इलाके ट्रैक्टर ज्यादा चल रहा चंगा? 85 की मांग है पंजाब। हाँ जी, 385 का फैशन है जी जी जी। तो बाकी कैबन लगा है जी? कैबन का शीशे टुट गए जनाब। शीशे टुट गए? ये आंदे टुट गए या नहीं टुट गए? लो जी शीशे टुट गए, शीशे पै जाएंगे, शीशे पालेंगे। ए सी चालू है? नहीं जी, ए सी बंद है। ए सी बंद है जी, वो तो स्टार्ट करने चालू होना, क्यों भी कोई नहीं होंगे जी।
ਠੀਕ ਹੋ ਗਿਆ ਜੀ ਇਹਦੀ ਅਸੀਂ ਫਿਲਟਰ ਬਾਡੀਆਂ ਚੇਂਜ ਕਰੀਆਂ ਨੇ ਮਿਲਦਾ ਨਹੀਂ ਫਿਲਟਰ ਇਹਦਾ ਡੀਜ਼ਲ ਅੱਛਾ ਜੀ ਇਹ ਫੀਟ ਵਾਲੀਆਂ ਲਾਈਆਂ ਪਾਰਟਸ ਵਗੈਰਾ ਤਾਂ ਮਿਲ ਜਾਂਦੇ ਆਰਾਮ ਨਾਲ ਸਾਲਟੇਸ਼ਨ ਕਰਕੇ ਜਰਾ ਮੁਸ਼ਕਲ ਹੀ ਹੈ ਥੋੜਾ ਜਿਹਾ ਮਿਲ ਜਾਂਦਾ ਠੀਕ ਹੈ ਜੀ ਬਦਾਮੀ ਬਾਗ ਵਾਲੇ ਵੀ ਨਹੀਂ ਦਿੰਦੇ ਦੇ ਦਿੰਦੇ ਨੇ ਇੰਜਾਂ ਦਾ ਪਾਰਟਸ ਆਮ ਹੈ ਮਾਰਕੀਟ 'ਚ ਠੀਕ ਹੈ ਜੀ ਲਓ ਜੀ ਬਾਕੀ ਜਿਹੜੇ ਅੰਦਰ ਵਰਕਸ਼ਾਪ ਵੀ ਟਰੈਕਟਰ ਖੜ੍ਹੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇਹ 98 ਹਾਰਸ ਪਾਵਰ ਹੈ ਜੀ ਜਾਨ ਡੀਅਰ ਅਤੇ ਬੜਾ ਗੱਡੀ ਹੈ ਅਤੇ ਮੈਂ ਅੱਜ ਰਸਤੇ 'ਚੋਂ ਲੰਘਦਾ ਦੇਖੀ ਸੀ ਮੈਂ ਕਿਹਾ ਚਲੋ ਭਾਈ ਇਹਦਾ ਰਿਵਿਊ ਜਿਹੜਾ ਦਿੰਦੇ ਹਾਂ 16x38 ਦੇ ਟਾਇਰ ਆ ਜੀ ਪਿਛਲੇ ਅਤੇ ਬਾਕੀ ਜਨਾਬ ਇੱਕ ਵਾਰੀ ਆਇਆ ਹੋਇਆ ਹਸਤਾ ਜੀ ਇੱਧਰ ਆ ਕੈਬਨ ਦੇ ਵਿੱਚ ਜਾ ਕੇ ਤਾਂ ਗੇਅਰਾਂ ਗੂਰਾਂ ਦਾ ਕੋਈ ਦੱਸੋ ਕਿਹੜੇ ਕਿਹੜੇ ਕਿੱਥੇ ਕਿੱਥੇ ਲੱਗਦੇ ਅੱਛਾ ਜੀ ਇਹਦੇ ਗੇਅਰ ਕਿੱਥੇ ਕਿੱਥੇ ਲੱਗਦੇ ਅਗਰ ਕੋਈ ਬੰਦਾ ਪਸੰਦ ਕਰਦਾ ਤਾਂ ਲੈ ਵੀ ਲੈਂਦਾ ਅਤੇ ਇਹ ਦੇਖੋ ਜੀ ਇਹ ਵੀ ਇਹਦੀ ਪਲੇਟ ਲੱਗੀ ਹੋਈ ਹੈ ਅੱਛਾ ਜੀ ਹਾਈਡਰੋ ਗੇਅਰ ਨੇ ਜੀ ਉਹ ਕੀ ਹੁੰਦੇ ਜੀ ਹਾਈਡਰੋ ਆਟੋਮੈਟਿਕ ਗੇਅਰ ਸਹੀ ਜਿਵੇਂ ਹਾਰਵੈਸਟਰ ਦੇ ਹਾਈਡਰੋ ਹੁੰਦੇ ਉਸ ਤਰ੍ਹਾਂ ਲੱਚ ਵੀ ਹੈ ਆਟੋ ਵੀ ਹੈ ਠੀਕ ਹੈ ਜੀ ਅਤੇ ਆਟੋ ਕਿਵੇਂ ਕੰਮ ਕਰਦੇ ਜੀ ਆਟੋ ਸਰ ਇੱਕ ਦਫਾ ਫਸਟ ਗੇਅਰ ਲਾਤਾ ਨਾ ਅੱਗੇ ਵਾਲਾ ਇੱਥੋਂ ਹਾਈ ਲੋ ਹੋਣਾ ਬਸ ਸਹੀ ਬਾਕੀ ਇੱਥੇ ਜੀ ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਜਿਹੜੀ ਸ਼ਾਇਦ ਟੁੱਟ ਜਾਵੇ ਉਹ ਮੁੜ ਕੇ ਅਸੀਂ ਲਾ ਕੇ ਰੱਖ ਦਿੰਦੇ ਹਾਂ ਪਾਉਣੀ ਹੁੰਦੀ ਨੀ ਗੀ ਏਸੀ ਵੀ ਚਾਲੂ ਪਰ ਹੁਣ ਨਹੀਂ ਆ ਹਾਂਜੀ ਏਸੀ ਵਗੈਰਾ ਹੁਣ ਜਿਹੜਾ ਹੈ ਕਿ ਚਲੋ ਏਸੀ ਦੀ ਲੋੜ ਹੀ ਨਹੀਂ ਹੁਣ ਸਰਦੀ ਆ ਗਈ ਹੈ ਬਾਕੀ ਲੀਕਿੰਗ ਵਗੈਰਾ ਕੋਈ ਨਹੀਂ ਐ ਜੀ ਆਪਣਾ ਬਹੁਤ ਸੁਪਰ ਟਰੈਕਟਰ ਹੈ ਬਹੁਤ ਅੰਗੀ ਆਇਆ ਬਾਹਰੋਂ ਅੱਛਾ ਹੈ ਹਾਂਜੀ ਬਾਹਰੋਂ ਇੰਪੋਰਟ ਕਰਾਇਆ ਬਾਹਰੋਂ ਟਰੈਕਟਰ ਹੋਣੇ ਚਾਹੀਦੇ ਆ ਜੀ ਇਸ ਤਰ੍ਹਾਂ ਦੇ ਜਿਹੜੇ ਕਿ ਉੱਥੇ ਸਸਤੇ ਲੱਭ ਜਾਂਦੇ ਆ ਇੱਕ ਕਲਾਸ ਮਸ਼ੀਨ ਹਾਂਜੀ ਉਹ ਮਸ਼ੀਨ ਕਿੱਥੇ ਹੈ ਜੀ ਉਹ ਮਸ਼ੀਨ ਚੱਲ ਰਹੀ ਹੈ ਜੀ ਮਸ਼ੀਨ ਤੇ ਚਲੋ ਜੀ ਛੋਟੀ ਟਰੈਲਰ ਆਈ ਉਹ ਚੈੱਕ ਕਰਾਉਂਦਾ ਛੋਟੀ ਟਰੈਲਰ ਉਹ ਉਧਰ ਖੜੀ ਹੈ ਬਾਕੀ ਇਧਰ ਜੀ ਹੋਰ ਟਰੈਕਟਰ ਹੈ ਤੁਸੀਂ ਦੇਖ ਸਕਦੇ ਇਹ ਵੀ ਆਪਣੇ ਕੋਲ ਬੜਾ ਵੱਡਾ ਧਰਨਾਟ ਇਲੈਕਟ੍ਰੀਸ਼ੀਅਨ ਨੇ ਚਾਂਦ ਅੱਛਾ ਜੀ ਇਹ ਆਪਣਾ ਇਹ ਦੋ ਟੋਟੇ ਕਰ ਦਿੱਤਾ ਟਰੈਕਟਰ ਕੀ ਬਣਿਆ ਕਲੱਚ ਇਹਨਾਂ ਦੇ ਬਹੁਤ ਖਰਾਬ ਹੁੰਦੇ ਆ ਜੀ ਜਿਹੜੇ ਇਸ ਤਰ੍ਹਾਂ ਬਾਗਟ ਲਈ ਫਿਰਦੇ ਆ ਕਲੱਚ ਦਾ ਬਹੁਤ ਕੰਮ ਹੁੰਦਾ 285 ਖੜੇ ਆ ਤੇ 85 ਬਹੁਤ ਖੜੇ ਕਿਉਂ ਹੁੰਦੇ ਆ ਕੀ ਮਸਲਾ ਨੂੰ ਵਜ੍ਹਾ ਕੀ ਚੱਲਦੇ ਜੋ ਜ਼ਿਆਦਾ ਨੇ ਜ਼ਿਮੀਦਾਰ ਚੱਲਦੇ ਵੀ ਜ਼ਿਆਦਾ ਨੇ ਤੇ ਆਪਣਾ ਕੰਮ ਵੀ ਕੱਢਦੇ ਨੇ ਚਲੋ ਭਾਈ ਹੁਣ ਅੰਦਰ ਦੇਖਦੇ ਜੀ ਆ ਜਾਓ ਟਰੈਕਟਰ ਕਿਹੜੇ ਕਿਹੜੇ ਤੁਹਾਡੇ ਕੋਲ ਕਿਹਨਾਂ ਕਿਹਨਾਂ ਦਾ ਇਲਾਜ ਹੋ ਰਿਹਾ ਇੱਧਰ ਜਨਾਬ ਹੈ ਵਰਕਸ਼ਾਪ ਹੈ ਜੀ ਆ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਨੰਬਰ ਵੀ ਆ ਲਿਖੇ ਹੋਏ ਨੇ ਉੱਥੇ ਇਹ ਜੀ ਵਰਕਸ਼ਾਪ ਹੈ ਸਰਗੋਦਾ ਰੋਡ ਫਰੂਕਾਬਾਦ ਇਹ ਕਿਹੜੀ ਬਲਾ ਹੈ ਜੀ ਇਹ ਜੀ ਛੱਤੀਦਾਸ ਫੋਰਡ ਛੱਤੀਦਾਸ ਛੱਤੀਦਾਸ ਜੀ ਅਤੇ ਇਹਦਾ ਕੀ ਕਰ ਰਹੇ ਆ ਭਾਈ ਇਹਦਾ ਹਿਡਰਾਲਿਕ ਖਰਾਬ ਹੋਇਆ ਜਨਾਬ ਹਿਡਰਾਲਿਕ ਕਿਸਾ ਕਿਸਾ ਕੀਤਾ ਦੇ ਹਿਡਰਾਲਿਕ ਦਾ ਇਹ ਵੀ ਸੇਲ ਹੁੰਦਾ ਅੱਛਾ ਕਿੰਨੇ ਦਾ ਜੀ ਸੀਜ਼ਨ ਆ ਨਾ ਹੁਣ ਜਿਹੜਾ ਬਹੁਤਾ ਕਾਲਾ ਹੁੰਦਾ ਛੇਤੀ ਖੋਲ ਕੇ ਰੱਖ ਦਿੰਦੇ ਮੁੜ ਕੇ ਆਰਾਮ ਨਾਲ ਹਾਂਜੀ ਹਾਂਜੀ ਮੈਂ ਕਿਹਾ ਦਿਖਾ ਦਈਏ ਕੀ ਕਰਦੇ ਆ ਪਿੱਛੇ 16 ਮਾਡਲ ਖੜਾ ਜੀ ਇਹ ਕਿਹੜਾ ਇਹ 385 ਜਨਾਬ ਇਹਦੇ ਤੁਸੀਂ ਫੀਤੀ ਕਰ ਦਿੱਤਾ ਇਹਨੂੰ 85 ਨੂੰ ਇਹਦਾ ਕੀ ਰੌਲਾ ਬਣ ਗਿਆ ਜੀ 16 ਮਾਡਲ ਕਰੈਂਕ ਟਰਨ ਕਰਵਾਈਏ ਕਰੈਂਕ ਖਰਾਬ ਹੋ ਗਈ ਸੀ ਕਰੈਂਕ ਹੈ ਜੀ ਜੀ ਆਹ ਕਰੈਂਕ ਪਏ 10 ਤੇ ਹੋਈ ਆ ਹੁਣ ਠੀਕ ਹੈ ਜੀ ਇਹ 10 ਤੇ ਕਰੈਂਕ ਹੈ ਅੱਛਾ ਇਹ ਕਰੈਂਕ ਦੇ ਬਾਰੇ ਜਦੋਂ ਕੋਈ ਟਰੈਕਟਰ ਲੈਣਾ ਹੋਵੇ ਕਹਿੰਦੇ ਸਟੈਂਡਰਡ ਤੇ ਆ 10 ਤੇ ਆ ਇਹ ਪਹਿਲੇ ਸਟੈਂਡਰਡ ਸਾਈਜ਼ ਸੀ ਸਹੀ ਇਹਨੂੰ ਗ੍ਰੈਂਕ ਕਰਵਾ ਕੇ ਹੁਣ ਓਵਰ ਸਾਈਜ਼ 10 ਤੇ ਹੋ ਗਈ ਅੱਛਾ ਜੀ ਉਹ 10 ਤੇ ਕੀ ਹੁੰਦੀ ਜਿਹੜਾ ਮੋਟੀ ਹੋ ਜਾਂਦੀ ਹੈ ਬਰੀਕ ਹੋ ਜਾਂਦੀ ਥੋੜਾ ਕੁਛ ਨਹੀਂ ਥੋੜਾ ਨਾਲ ਫਰਕ ਪੈਂਦਾ ਠੀਕ ਹੈ ਜੀ ਸਹੀ ਹੋ ਗਿਆ ਤੇ ਜੈਨੂਇਨ ਗ੍ਰੈਂਕ ਕਹਿੰਦੀ ਸਹੀ ਇਹ ਇਹ ਕਿੱਥੋਂ ਦਾ ਚਾਈਨਾ ਦਾ ਪਾ ਰਹੇ ਆ ਮਾਲ ਕੇ ਪਾਕਿਸਤਾਨੀ ਹੈ ਜੀ ਪਾਕਿਸਤਾਨੀ ਇੱਥੇ ਬਣਦੀ ਹੈ ਜੀ ਕਰੈਂਕਾਂ ਵੀ ਤੇ ਇੰਜਨ ਜਿਹੜਾ ਮਾਸ਼ਾਅੱਲਾ ਜੀ ਆ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜਾ ਖੁੱਲਾ ਪਿਆ 385 ਤੇ ਉਹ ਜਿਹੜਾ ਬਾਹਰ ਟਰੈਕਟਰ ਜਾਨ ਡੀਅਰ ਆਇਆ ਉਹ ਤੇ ਨਹੀਂ ਇੰਨਾ ਖੁੱਲਦਾ ਨਾ ਨਹੀਂ ਨਹੀਂ ਉਹਨੇ ਖੁੱਲਾ ਉਹਨਾਂ ਨੇ ਕੰਮ ਬਹੁਤ ਕੀਤਾ ਬਸ ਇੱਕ ਦਫਾ ਵੀਡੀਓ ਮਸਲਾ ਬਣਿਆ ਚੱਲ ਰਿਹਾ ਬਿਹਤਰੀਨ ਠੀਕ ਹੈ ਜੀ ਮਿਆਰ ਦੀ ਗੱਲ ਹੈ ਸਾਰੀ ਲਓ ਜੀ ਦੋਸਤੋ ਇੱਧਰ ਬੇਲਰ ਵੀ ਆ ਗਿਆ ਜੀ ਛੋਟੀ ਜਹਾਂਗੀਰ ਪੱਟੀ ਸਾਹਿਬ ਦੀ ਟਰੈਕਟਰ ਪਾਇਆ ਜੀ ਗਾਜ਼ੀ ਇੱਧਰ ਜੀ ਵੱਡੀਆਂ ਮਸ਼ੀਨਾਂ ਵਾਸਤੇ ਵੱਡੇ ਟਰੈਕਟਰ ਹੈ ਛੋਟੀ ਮਸ਼ੀਨ ਵਾਸਤੇ ਗਾਜ਼ੀ ਚਲਾ ਰਿਹਾ ਅਸਲਾਮ ਅਲੈਕਮ ਭਾਜੀ ਵਾਲੇਕਮ ਸਲਾਮ ਭਾਜੀ ਆਪਣਾ ਕੀ ਨਾਮ ਹੈ ਜੀ ਆਸਫ ਸੁਹੇਲ ਤੇ ਕਿਹੜਾ ਇਲਾਕਾ ਜੀ ਆਪਣਾ ਹਵਾਨ ਪੱਟੀਆਂ ਹਵਾਨ ਪੱਟੀਆਂ ਜੀ ਤੇ ਟਰੈਕਟਰ ਜਹਾਂਗੀਰ ਪੱਟੀ ਸਾਹਿਬ ਦਾ ਜੀ ਇਹ ਦੱਸੋ ਕਿ ਇਹ ਟਰੈਕਟਰ ਆਰਾਮ ਨਾਲ ਗਾਜ਼ੀ ਚਲਾ ਲੈਂਦਾ ਬੇਲਰ ਤੇ ਇਹਦੇ ਜ਼ੋਰ ਬੜਾ ਲੈਂਦੀ ਨਹੀਂ ਬਹੁਤ ਆਰਾਮ ਨਾਲ ਈਜ਼ੀ ਦੀ ਅੱਛਾ ਇਹ ਛੋਟੀ ਹੈ ਨਹੀਂ ਜ਼ੋਰ ਲੈਂਦੀ ਹਾਂਜੀ ਇਹ ਵੱਡਾ ਟਰੈਕਟਰ ਫਿਰ ਵੱਡੇ ਬੈਲਰ ਵਾਸਤੇ ਹੈ ਹਾਂਜੀ ਉਹ ਜ਼ੋਰ ਲੈਂਦੀ ਹੈ ਉਹ ਜ਼ੋਰ ਲੈਂਦੀ ਹੈ ਠੀਕ ਹੈ ਜੀ ਇਹ ਹੁਣ ਕਿੱਲੇ ਦਾ ਕੀ ਹਿਸਾਬ ਕਿਤਾਬ ਹੈ ਅਗਰ ਕਿਸੇ ਨੇ ਪਰਾਲੀ ਜਿਹੜੀ ਚਕਾਣੀ ਹੋਵੇ
ਕਿਸ ਤਰ੍ਹਾਂ ਯਾਨੀ ਕਿ ਕਰਦੇ ਹੋ ਕੰਮ? ਉਹ ਜ਼ਿਮੀਦਾਰ ਜਿਹੜਾ ਟੋਕਾ ਮਾਰ ਕੇ ਦੇਗਾ, ਹਾਂਜੀ, ਅਸੀਂ ਫਿਰ ਉਹ ਪਿੱਛੋਂ ਗੱਠਾ ਬੰਨ ਲਾਂਗੇ। ਸਹੀ ਹੋ ਗਿਆ, ਹਾਂਜੀ। ਤੇ ਉਹਦਾ ਯਾਨੀ ਕਿ ਫ੍ਰੀ 'ਚ ਕਰਦੇ ਹੋ ਤੁਸੀਂ? ਫ੍ਰੀ 'ਚ, ਨਾ ਉਹਨੇ ਕੁਝ ਦੇਣਾ ਨਾ ਤੁਸੀਂ ਕੁਝ ਦੇਣਾ। ਹਾਂਜੀ, ਇਹ ਮਿਲਾਂ ਚਲੇ ਜਾਂਦੀ ਹੈ? ਹਾਂਜੀ, ਮਿਲਾਂ ਜਾ ਕੇ ਅੱਗ ਲੱਗਦੀ, ਉੱਥੇ ਧੂਆਂ ਨਹੀਂ ਨਿਕਲਦਾ? ਉੱਥੇ ਧੂਆਂ ਨਹੀਂ ਨਿਕਲਦਾ, ਤੇ ਇੱਥੇ ਪੈਲੀਆਂ 'ਚ ਨਿਕਲਦਾ ਜੀ। ਹਾਂਜੀ, ਤੇ ਬਾਕੀ ਬੇਲਣ ਇਸ ਤਰ੍ਹਾਂ ਦੀ ਅਗਰ ਕਿਸੇ ਜ਼ਿਮੀਦਾਰ ਨੇ ਲੈਣੀ ਹੋਵੇ ਤਾਂ ਲੱਭ ਜਾਂਦੀਆਂ ਨੇ? ਹਾਂਜੀ, ਕਿੱਥੋਂ ਲੱਭਦੀਆਂ ਨੇ? ਉਹ ਸਾਡੇ ਨਾਇਕ ਨਾਲ ਰਾਬਤਾ ਕਰਨਾ ਪੈਗਾ, ਜਾਂ ਗਿਰ ਪੱਟੀ ਨਾਲ। ਠੀਕ ਹੈ ਜੀ, ਤੇ ਇੱਕ ਤਕਰੀਬਨ ਕਿੰਨੇ ਕੁ ਦੀ ਆ ਜਾਂਦੀ ਹੈ? ਇਹ 35 ਲੱਖ ਦੀ। 35 ਲੱਖ ਦੀ, ਤੇ ਨੰਬਰ ਕੋ ਦੇ ਦਿਓਗੇ ਪੱਟੀ ਸਾਹਿਬ ਦਾ? 0300 ਪੂਰਾ, ਹਾਂਜੀ, 8086087, 8086087। ਟਰੈਕਟਰ ਇਹ ਵੇਚਦੇ ਤਾਂ ਨਹੀਂ? ਇਹ ਜੀ ਉਹਨਾਂ ਨੂੰ ਪਤਾ ਹੈ। ਠੀਕ ਹੈ ਜੀ, ਬਾਕੀ ਜੀ ਮਾਲੂਮਾਤ ਤੁਸੀਂ ਪੱਟੀ ਸਾਹਿਬ ਕੋਲ ਲੈ ਸਕਦੇ ਹੋ। ਗਾਜ਼ੀ ਟਰੈਕਟਰ ਚਲਾ ਰਿਹਾ ਜੀ, ਛੋਟੀ ਬੇਲਰ ਹੈ, ਇਹ ਛੋਟੀਆਂ ਗੱਠਾਂ ਬੰਨਦਾ, ਛੋਟਾ ਜ਼ਿਮੀਦਾਰ ਵੀ ਇਹਨੂੰ ਲੈ ਕੇ ਆਪਣਾ ਕੰਮ ਵੀ ਕਰ ਸਕਦਾ, ਕਿਰਾਏ 'ਤੇ ਵੀ ਕਰ ਸਕਦਾ। ਅਤੇ ਦੋਸਤੋ, ਵੀਡੀਓ ਅੱਛੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦਾ ਸ਼ੁਕਰੀਆ। ਅੱਲਾ ਹਾਫਿਜ਼।